صلی علی محمد صلی علی شفینا صلی علی محمد ورکا کس کی مجال دمبرے صفت رسول کی کرے جس پر خدا نے خود کہا جس پر خدا نے خود کہا صلی علی محمد صلی علی نبینا صلی علی محمد صلی علی شفینا صلی علی محمد. اعوذ باللہ من الشیطان الرجیم, بسم اللہ الرحمن الرحیم. میرے دوستوں تو میرے اسلامی بہن بھراؤ, خاص طور سے جڑے عامل حضرات نے جڑے میں بار بار فون کر کے کہنے ہیں بابا جی اسی روحانی مخلوق دیکھنا چاہتے ہیں, سانوں کوئی بڑا آسان جہا تو با موکل عمل ہوئے سادہ عمل ہوئے وہ دسو. میں لو میرے دوستو تو میرے یعنی کہ شگردانے تو میں وہ دس لگا وظیفہ, با موکل بھی نہیں ہوئے گا تو موکل با موکل ود کم کرے گا. ایسے ایسے تعلق نظارے مخلوق دہائے گی آ کے, اور پہلے دن ہی ਤੁਹਾਨੂੰ ਇਨਸ਼ਾਅੱਲਾ ਤਾਲਾ ਤਾਲਾ ਚਾਹਿਆ ਅੱਲਾਹ ਤਾਲਾ ਨੇ ਚਾਹਿਆ ਤੁਹਾਨੂੰ ਰੂਹਾਨੀ ਮਖਲੂਕ ਨਜ਼ਰ ਆਉਣੀ ਸ਼ੁਰੂ ਹੋ ਜਾਏਗੀ. ਇਹ ਲੰਬੇ ਲੰਬੇ ਆਦਮੀ ਆਉਣਗੇ ਤੁਹਾਡੇ ਕੋਲ, ਤੁਹਾਨੂੰ ਮੈਂ ਦੱਸਦਾ ਖੌਫ ਨਹੀਂ ਇਹ ਖਾਣਾ, ਤੁਹਾਨੂੰ ਦੱਸਦਾ ਦੋਸਤੋ ਇਹ ਤੁਹਾਡਾ ਇਮਤਿਹਾਨ ਹੀ ਹੈਗਾ. ਤੁਹਾਨੂੰ ਮੈਂ ਦੱਸਦਾ ਜਿਗਰਾ ਤੁਹਾਡਾ ਚੈੱਕ ਕਰਨਾ, ਜਿਹੜਾ ਤੁਸੀਂ ਬਾਰ ਬਾਰ ਕਹਿੰਦੇ ਬਾਬਾ ਜੀ ਅਸੀਂ ਕਰਨਾ ਚਾਹੁੰਦੇ ਹਾਂ ਅਮਲ ਲੇਕਿਨ ਸਾਨੂੰ ਬਾਹਰ ਮੋਕਲੀ ਨਾ ਹੋਵੇ ਤਾਂ ਫਿਰ ਵੀ ਤੁਹਾਨੂੰ ਪਤਾ ਲੱਗਣਾ ਚਾਹੀਦਾ. ਤਾਂ ਦੋਸਤੋ ਤੁਹਾਨੂੰ ਮੈਂ ਦੱਸਣਾ, ਲੇਕਿਨ ਉਸ ਤੋਂ ਪਹਿਲੇ ਮੇਰੇ ਪਿਆਰੇ ਦੋਸਤੋ ਅਤੇ ਮੇਰੇ ਪਿਆਰੇ ਬੱਚੋ, ਤੁਸੀਂ ਜਿੰਨੇ ਵੀ ਇਸ਼ਤਿਹਾਰਾਂ ਤੁਹਾਨੂੰ ਕਿਆ ਕਰਾਉਣਾ ਹੋਵੇ, ਆਪਣਾ ਨਾਂ, ਆਪਣੀ ਵਾਲਦਾ ਦਾ ਨਾਂ, ਆਪਣੇ ਸ਼ਹਿਰ ਦਾ ਨਾਂ, ਆਪਣੇ ਮੁਲਕ ਦਾ ਨਾਂ ਜ਼ਰੂਰ ਦੱਸਿਆ ਕਰੋ, ਫਿਰ ਉਸ ਬਾਬ ਨੂੰ ਵਾਰ ਮੈਸੇਜ ਕਰਿਆ ਕਰੋ, ਠੀਕ ਹੈ. ਔਰ ਦੋਸਤੋ ਜਿੰਨੇ ਪਿਆਰ ਨਾਲ ਮੈਂ ਤੁਹਾਡੀ ਲਈ ਵੀਡੀਓ ਤਿਆਰ ਕਰਨਾ, ਉਹਨੇ ਪਿਆਰ ਨਾਲ ਤੁਸੀਂ ਇਹਨੂੰ ਲਾਈਕ ਵੀ ਕਰਿਆ ਕਰੋ, ਸਬਸਕ੍ਰਾਈਬ ਵੀ ਕਰਿਆ ਕਰੋ ਔਰ ਸ਼ੇਅਰ ਵੀ ਕਰਿਆ ਕਰੋ. ਮੇਰੇ ਦੋਸਤੋ ਇਸ ਵੀਡੀਓ ਨੂੰ ਜਿੰਨੇ ਪਿਆਰ ਨਾਲ ਮੈਂ ਤੁਹਾਡੀ ਲਈ ਵੀਡੀਓ ਤਿਆਰ ਕਰਨਾ, ਤੁਸੀਂ ਵੀ ਇਹਨੂੰ ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ, ਸਬਸਕ੍ਰਾਈਬ ਵੀ ਕਰਿਆ ਕਰੋ. ਕਿਉਂ ਫਿਰ ਤੁਸੀਂ ਕਰਨਾ ਹੋ ਕੁਛ ਨਹੀਂ, ਤੁਸੀਂ ਬਾਬਾ ਜੀ ਇਜਾਜ਼ਤ ਦੇ ਦਿਉ, ਬਸ ਤੁਹਾਨੂੰ ਇਜਾਜ਼ਤ ਹੁੰਦੀ, ਇਜਾਜ਼ਤ ਬਾਬਾ ਜੀ ਦੇ ਦਿਉ, ਸਾਨੂੰ ਫਲਾਣੇ ਅਮਲ ਇਜਾਜ਼ਤ ਦੇ ਦਿਉ, ਇਜਾਜ਼ਤ ਤੁਹਾਨੂੰ ਮੈਂ ਦੇ ਵੀ ਦੇਣਾ. ਲੇਕਿਨ ਦੋਸਤੋ ਮੇਰੇ ਭੈਣ ਭਰਾ ਉਹ ਜਿਹੜੀਆਂ ਬੀਬੀਆਂ ਹੁੰਦੀਆਂ ਨੇ ਉਹਨਾਂ ਨੂੰ ਮੈਂ ਬਾ ਮੋਕਲ ਅਮਲ ਦੀ ਇਜਾਜ਼ਤ ਨਹੀਂ ਦਿੰਦਾ, ਤੁਹਾਨੂੰ ਪਤਾ ਹੈ ਉਹਨੂੰ ਬਾ ਮੋਕਲ ਇਜਾਜ਼ਤ ਨਹੀਂ ਦਿੰਦਾ. ਲੇਕਿਨ ਉਹ ਚਾਹੁੰਦੀਆਂ ਅਤੇ ਇਹ ਤੋਂ ਇਹ ਪੜ੍ਹ ਸਕਦੀਆਂ, ਇਹ ਜਿਹਾ ਹੁਣ ਅਮਲ ਦੱਸਣ ਲੱਗਾ ਨਾ, ਉਹ ਚਾਹੁੰਦੇ ਅਤੇ ਇਹ ਪੜ੍ਹ ਲੈਣ, ਇਹ ਬਾ ਮੋਕਲ ਅਮਲ ਹੀ ਹੈਗਾ. ਲੇਕਿਨ ਉਹਨੂੰ ਪਹਿਲੇ ਦਿਨ ਹੀ ਰੂਹਾਨੀ ਮਖਲੂਕ ਨਜ਼ਰ ਆਉਣੀ ਸ਼ੁਰੂ ਹੋ ਜਾਏਗੀ, ਗੱਲਾਂ ਬਾਤਾਂ ਹੋਣਗੀਆਂ, ਖੌਫੀ ਤਾਰੀ ਕਰਨਗੀਆਂ ਬੰਦੇ ਦੇ ਆ ਕੇ. ਲੇਕਿਨ ਮੇਰੇ ਦੋਸਤੋ ਅਤੇ ਮੇਰੇ ਇਸਲਾਮੀ ਭੈਣ ਭਰਾਓ, ਤੁਹਾਨੂੰ ਮੈਂ ਵਾਰ ਵਾਰ ਕਹਿ ਰਿਹਾ, ਡਰਨਾ ਨਹੀਂ ਜੀ ਇਹਦੇ 'ਚ. ਸਭ ਤੋਂ ਵੱਡਾ ਡਰ ਜਿਹੜਾ, ਡਰ ਬੰਦੂ ਲੈ ਜਾਂਦਾ ਜੀ, ਡਰਨਾ ਨਹੀਂ ਇਸ ਕੰਮ ਦੇ ਵਿੱਚ. ਦਿਲ ਛੇ ਤਰ੍ਹਾਂ ਰੱਖਣਾ ਅਤੇ ਫਿਰ ਕੋਈ ਮਸਲਾ ਨਹੀਂ ਹੈਗਾ, ਫਿਰ ਕੋਈ ਯਾਨੀ ਕਿ ਖਤਰਾ ਨਹੀਂ ਇਸ ਕੰਮ 'ਚ ਹੈਗਾ. ਔਰ ਤੁਹਾਨੂੰ ਮੈਂ ਦੋਸਤੋ ਇਹ ਵੀ ਕਹਿੰਦਾ, ਜਦੋਂ ਤੁਸੀਂ ਪੜ੍ਹਾਈ ਸ਼ੁਰੂ ਕਰ ਲਓ ਉਸ ਤੋਂ ਬਾਅਦ ਪੜ੍ਹਾਈ ਛੱਡੀ ਦੀ ਨਹੀਂ ਹੁੰਦੀ. ਜਿੰਨੀਆਂ ਰੁਜਤਾਂ ਹੁੰਦੀਆਂ ਨੇ, ਜਿੰਨੀਆਂ ਵਿੱਚ ਮਸਲੇ ਮਿਸਾਲ ਬਣਦੇ ਨੇ, ਬੰਦੇ ਖਰਾਬ ਹੁੰਦੇ ਨੇ, ਉਹ ਫਿਰ ਇਸੇ ਵਜ੍ਹਾ ਤੋਂ ਹੁੰਦੇ ਨੇ. ਜਦੋਂ ਪੜ੍ਹਾਈ ਬੰਦਾ ਛੱਡਦਾ ਹੈ ਅਤੇ ਫਿਰ ਉਸ ਤੋਂ ਬਾਅਦ ਉਹਨੂੰ ਰੱਜਤ ਹੋਣੀ ਸ਼ੁਰੂ ਹੋ ਜਾਂਦੀ ਹੈ. ਮੁਗਲਾਤ, ਜੰਨਾਤ ਆ ਕੇ ਅੱਲਾਹ ਦੀ ਮਖਲੂਕ ਜਿਹੜੀ ਉਹਨੂੰ ਤੰਗ ਕਰਦੀ, ਉਹ ਕਹਿੰਦੀ ਹੁਣ ਤੂੰ ਸਾਨੂੰ ਹਰ ਰੋਜ਼ ਬੁਲਾਉਂਦਾ ਸੀ, ਹੁਣ ਅੱਜ ਕੱਲ੍ਹ ਕਿਉਂ ਨਹੀਂ ਆ ਰਿਹਾ? ਉਹ ਇਸ ਲਈ ਤੰਗ ਕਰਦੇ, ਸਾਨੂੰ ਖਾਬਾ ਹੀ ਡਰਾਉਣ ਦੇਣੀ ਸ਼ੁਰੂ ਕਰ ਦਿੰਦੇ ਨੇ. ਕਈ ਕਹਿੰਦੇ ਸਾਡੇ ਬਾਬਾ ਸੀਨੀਅਰ ਤੋਂ ਚੜ੍ਹ ਗਏ ਆ ਕੇ, ਇਸ ਤਰ੍ਹਾਂ ਉਹ ਇਸ ਤਰ੍ਹਾਂ ਮਹਿਸੂਸ ਹੁੰਦਾ. ਉਹ ਵੈਸੇ ਜਾਂਦੇ ਉੱਠ ਕੇ ਪੜ੍ਹੋ ਆਪਣਾ, ਹੋਰ ਉਹਨਾਂ ਦਾ ਕੋਈ ਮਕਸਦ ਨਹੀਂ ਹੁੰਦਾ ਤੁਹਾਨੂੰ ਦੱਸਦਾ. ਲੋ ਫਿਰ ਮੇਰੇ ਦੋਸਤੋ, ਜਿਸ ਬੱਚੇ ਨੇ ਵੀ ਦੇਖਣਾ ਹੋਵੇ, ਮਖਲੂਕ ਦੇਖਣੀ ਚਾਹੁੰਦਾ ਪਿਆ, ਬਾ ਮੋਕਲ ਅਮਲ ਨਾ ਹੋਵੇ ਅਤੇ ਬਾ ਮੋਕਲ ਨਾਲ ਵੱਧ ਅਮਲ ਹੋਵੇ, ਤਾਂ ਫਿਰ ਉਹ ਤੁਹਾਨੂੰ ਮੈਂ ਦੱਸਣ ਲੱਗਾ ਜੇ ਇਹਨੂੰ. ਦੋਸਤੋ ਤੁਸੀਂ ਅਗਰ ਤਾਂ ਤੁਸੀਂ ਰਾਤ ਨੂੰ ਇਸ਼ਾ ਦੀ ਨਮਾਜ਼ ਪੜ੍ਹੋ, ਫਿਰ ਤੁਹਾਨੂੰ ਰਾਤ ਨੂੰ ਸੌਣ ਤੋਂ ਬਾਅਦ ਵੀ ਨਜ਼ਰ ਆਉਣਗੇ, ਸੌਣ ਤੋਂ ਬਾਅਦ ਹੀ ਨਜ਼ਰ ਆਉਣੀ. ਜਿਹੜੇ ਪਹਿਲੇ ਤਾਂ ਬੰਦੇ ਨੂੰ ਖੌਫ ਖਾ ਜਾਂਦਾ, ਪਹਿਲੇ ਦਿਨ ਨਹੀਂ ਆਉਂਦੇ, ਤੁਹਾਨੂੰ ਸੌਣ ਤੋਂ ਬਾਅਦ ਤੁਹਾਨੂੰ ਨਜ਼ਰ ਆਉਣੀ ਸ਼ੁਰੂ ਹੋ ਜਾਣੀ ਉਸ ਵਕਤ, ਉਸੇ ਦਿਨ. ਇਹ ਤੁਹਾਨੂੰ ਮੈਂ ਗਰੰਟੀ ਨਾਲ ਕਹਿ ਰਿਹਾ, ਤੁਹਾਨੂੰ ਉਸੇ ਦਿਨ ਨਜ਼ਰ ਆਉਣਗੇ ਮਖਲੂਕ ਜਿਹੜੀ ਹੈਗੀ ਹੈ. ਉਹਨਾਂ ਤੁਸੀਂ ਜੋ ਮਨ ਸਮਝ ਲਓ, ਬੁਕਲਾ ਸਮਝ ਲਓ, ਜਿੰਨਾ ਸਮਝ ਲਓ, ਜੋ ਵੀ ਹੋ, ਤੁਹਾਨੂੰ ਪਤਾ ਲੱਗ ਜਾਏਗਾ. ਇਹ ਲੰਬੇ ਤੋਂ ਲੰਬੇ 'ਚ ਤੁਹਾਨੂੰ ਸੋਚੋ ਬਾਹਰ ਤੁਹਾਡੇ ਹੋਏਗਾ ਵੀ ਇਹ ਮਖਲੂਕ ਦੇਖੀ ਨਹੀਂ ਗਿਆ ਕਿਹੜੀ ਸਾਡੇ ਨਾਲ ਗੱਲਾਂ ਕਰ ਰਹੀ. ਮੇਰੇ ਦੋਸਤੋ ਅਤੇ ਮੇਰੇ ਇਸਲਾਮੀ ਭੈਣ ਭਰਾਓ,
इशा की नमाज पढ़ के दो नफल हाजत पढ़ो जो पढ़ सकते हो, जो नहीं तो दुरुशी पढ़ो, दुरुशी पढ़ो 11 दफ़ा पढ़ो, 41 दफ़ा पढ़ो, 100 दफ़ा पढ़ो, जिहड़ा भी तुहानू दुरूद याद है उन्हू तुसी पढ़ो, पढ़ के उस तो बाद तुसी आराम नाल मसले ते बह के, लेकिन दोस्तों उस बाद तुसी किसे नाल गुफ्तगू नहीं करनी, किसे नाल गलबात नहीं करनी। तुहानू मैं दसदा जो तुम्हें वजीफा तुसी मैं दस लगा जिहड़ा उस पढ़न तो बाद आराम नाल तुसी सैड झुक अपने बिस्तरे ते सो जाना, फिर उस बाद किसी ने गलबात नहीं करनी, तो फिर तुसी उस बाद उस पढ़ाई का नज़ारा देखना। लेकिन मैं तुम दोस्तों फिर कह रहा पहले दिन ये आते जी मुकलात आ जाते हैं, बहुत पावर वाला कुरानी अमल है जी, जिनके बहुत ही कुनफयाकून वाले है तुम मैं दसदा, ये जो काम करोगे वह भी होगा जैसा तुम चाहते हो। कोई बीमार है उन्होंने दम भी कर लो, उन्होंने उस वक्त असर होगा उस वक्त। लो फिर दोस्तों इनू तुसी 1500 दफ़ा इशा की नमाज पढ़ के पहले एक तस्बीह दुरूशी करनी है, उस बाद तुसी पढ़ना है बिस्मिल्लाहिर्रहमानिर्रहीम, एक बार बिस्मिल्ला पढ़नी, फिर एक पढ़ना इन्ना अमरुहु इज़ा अरादा शैअन अन यकुला लकुन फयकून। दोस्तों सूरह यासिन का अमल है कहते सूरह यासिन की आयत नंबर है, ये ठीक है ना, तो इनू तुसी पढ़ोगे तो फिर तुम अंदाजा होगा यह कितनी पावर वाली चीज़ हैगी। पहले दिन दोस्तों पहले दिन मैं कह रहा पढ़ के पढ़ते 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 खौफ नहीं खाना तुम दसदा, एडा पावर अंबल बा मोकल ना वह अमल है जी। एक तो हाँ बा मोकल करना है करो तो बा मोकल ज़्यादा ताे असर करेगा, तुम्हें पता लगेगा मैं पढ़ाई कर रहा 1500 दफा इन पढ़ना तुम्हें, उस तो बाद दुरुशी पढ़ के बस अपने आप में फूक मार के आराम नाल मंजी लेट जाना। उस बाद दोस्तों फिर तुसी इहदा नज़ारा देखना, तुहानूं रात नूं पहले दिन ही मैं तुहानूं बच्चो फिर कह रहा खौफ नहीं खाना, खौफ नहीं खाना, खौफ नहीं खाना, बा मोकल अमल नाल वध पावर वाला अमल हैगा जी। यह हर इंसान कर सकता है, चाहे कोई पीर है, चाहे कोई फकीर है, चाहे कोई दरवेश है, चाहे कोई बच्चा है 10 साल 15 साल 15 साल तो उत्ते उत्ते करे ताकि उस हौसला होना ठीक है। पाकी पलीती का भी ध्यान रखना जे, तो उस तो बाद इंशाला तला चाहे इंशाला बाबे रब दुआवत दोगे तो वाकई बाबा जी असं बड़े बड़े अमल किए हैं। तुम कहते हो बाबे जी सू यूट्यूब से बड़े बड़े बंदे आते हैं सू नंबर दसे हैं सू वजीफे दसे ने जी, तो सू हों कुछ भी नहीं होंगे। लो फिर दोस्तों यह तुम मैं चैलेंज कह रहे हैं जी, तुम इन पढ़ो उस बाद कोई मखलूक नज़र ना आए तो फिर तुम बाबे आप फोन करके कहना बाबा जी तुम थोड़ा एवं दसिया तुम दस दूँ। दोस्तों पहले दिन तुम दसा तुम पढ़ के हटोगे तुम्हें पता लगेगा असी पढ़ाई की है। बा मोकल अमल भी नहीं जे, लेकिन बा मोकल वो पावर हैगी है जे, तो पढ़ना की है तुम मैं दसा पहले बिस्मिल्ला पढ़ो एक दफा, फिर पढ़ना इन्ना अमरुहु इज़ा अरादा शैअन अन यकुला कुन फयकून। दोस्तों फिर इन पढ़ो तो फिर इंशाल्लाह ताला ताड़ी रूह खुश हो जाएगी, तुम्हारी तबीयत खुश हो जाएगी, ताड़ी जी तमन्ना ने ना रूहानी मखलूक देखने की वह भी पूरी हो जाएगी, और हर काम तुहाड़ा करेगी, हर काम ये हर काम भी होंगे जी, हर किस्म दवा कबूल होती है भी तुम मैं दसदा। लेकिन दोस्तों मैं तुम फिर कह रहा जरा कैम टैम होकर करना है, इजाजत लैके पढ़ोगे तो बहुत तुम मसला कोई नहीं है, सानी रेख झाड़ी तुम दसदा, जो तुम हौसला है वे इजाजत तो बगैर पढ़ने का भी तो फिर पढ़ो, फिर कोई मसला नहीं है। दोस्तों लो फिर दोस्तों तुम वीडियो तो मैं दसदा तरीका भी दसदा वीडियो भी बना के, हूँ तुम इस वीडियो सबसक्राइब भी करो, लाइक भी करो, शेयर भी करो। लो फिर अस्सलामुअलैकुम।